सरफरोशी की तमन्ना अब हमारे दिल में है, देखना है जोर कितना, बाजू कतल में है। सत श्रीकाल, मैं नरेंद्र सिंह, ताडा सब का स्वागत है साडी यूट्यूब चैनल गिन स्मार्ट स्टडी ते। जिवें कि तुहानू सबनू पता ही है भी जिहड़ी आर्मी की जो भर्ती है उहदे विच जीडी ते कलर्की की जो बिल्कुल नेड़े आ चुकी है, जो व्यक्ति फिजिकल फिट हो जाएंगे इस तो बाद उन्होंने जिहड़ा जी टैसट मैडिकल फिट हो जाना, फिर इस तो बाद उन्होंने जिहड़ा टैसट एक वह लै जाना जी, तो जो टैसट लै जाना है उस टैसट की असी तैयारी है जी। इस साडे यूट्यूब चैनल गिन स्मार्ट स्टडी से असी एक कोर्स स्पैशल कोर्स तैयार कर रहे हैं, उस दे विच तुहानू तैयारी कराउण जा रहे हैं। तो अज उस तैयारी नू मुख रखते हुए मैं एक टॉपिक लैके आया जी, HCF एंड LCM, मम्मा सस्सा वावा अते लल्ला सस्सा वावा, महत्तम समावर्तक अते लघुत्तम समावर्तक जिन्हों पंजाबी दे विच कहिंदे आ, ते बिल्कुल ठेठ पंजाबी दे विच असी कल्ली कल्ली गल समझाउणी है। तो उत्थे भी दसना भी तुहानू जिहड़ी रकम हिंदी दे विच आउंदी है, इंग्लिश दे विच आउंदी है, किद्दां दी आउंदी है वह भी तुहानू दस्सिया जाएगा। क्वेश्चन नहीं कुछ भी मिल जाणा, कोई खास गल नहीं हुंदी, आपां माड़ी जी देख के अंग्रेजी डर जाने दे विच, कोई खास गल नहीं हुंदी, हिंदी नू देख के डर जाने कोई खास गल नहीं हुंदी। तां इहदे विच की आपां टॉपिक समझो, पहले टॉपिक दे विच की चीज़ां ने, है ना। HCF हुंदा की है, मोस्टली हर एक नू पता हुंदा है भी मम्मा सस्सा वावा की हुंदा है, HCF तो उलझे जाते हैं, बट हुंदा मम्मा सस्सा वावा, LCM तो उलझे जाते हैं, वह लल्ला सस्सा वावा हुंदा जी। तो जिन्होंने इन्होंने पंजाबी दे विच पता है बहुत वधिया गल है, तो हुण आपां तुहानू समझाउणे आ जी की चीज़ हुंदी है। हुण इक तां हुंदा जी साडे कोल HCF, एक साडे कोल हुंदा जी LCM, इन्हां दो दे विच जिहड़ा फर्क है जी कोई खास फर्क नहीं हुंदा, ठीक है जी। हुण जे मैं गल करां HCF ते LCM दी, हुण इह जिहड़ा HCF ते LCM घट तो घट दो नंबर तां होण कढ़न दे लई, ठीक है जी, घट तो घट दो नंबर होण, वध तो वध किन्ने वी होण आपां उहनां दे विच HCF ते LCM कढ़णा हुंदा। ते आपां इहनूं पूरे ईजी वे दे नाल इहनूं नूं जिहड़ा सिखणा, ते इस तो पहला जो तुहानू लोड़ होगी HCF ते LCM फाइंड करन दी, उह गल्लां जिस टॉपिक इस वीडियो दे विच मैं लै के आ रहा, भी उस तो पहला सानू जिहड़ी जिहड़ी समगरी की जो लोड़ है, सानू जो जो चीज़ां सानू उत्थे आउणियां चाहीदियां ने उहनां दे बारे दे विच मैं जिथे तुहाडे नाल गल्लां करनियां ने तुहानू जिहड़ा समझाउण दी कोशिश करनी है। एक जिहड़ा असीं छोटा जिहा उपराला कीता उस उपराले दे उपर खरा उतरन दी असीं कोशिश करनी है। तो हुण HCF हुंदा की है जी, मैं जे छोटे जिहे अखरां दे विच कहां HCF उह हुंदा है जिहड़ा दोवें अखरां नूं जिहड़े साडे कोल दो नंबर हुंदे ने, तिन्न हुंदे, जिन्ने वी हुंदे, घट तो घट दो, वध तो वध किन्ने वी हुण, उह सारे नंबरां नूं जिहड़ा कि जी डिवाइड करदा है, उहनां नूं भाग करदा है, उह साडे कोल HCF हुंदा है। ते LCM की हुंदा जी, LCM उह सारे नंबर, उह सारे नंबर उस जिहड़ा साडे कोल नंबर नवां नंबर आ रिहा LCM आ रिहा, उह सारे नंबर उहनूं भाग करना। तां माड़ा जिहा इत्थे उलझणां दी गल हो जांदी है, HCF हुण मन के चलो वी 12 है मेरे को, क्या है जी 12 गया, इन कढ़ने का की तरीका हुंदा, मेरे को एक तो 12 है, एक मेरे को की है जी 15 है, एक मेरे को 12 है, एक मेरे को की है 15 है। हुण मैं इहदा की कढ़ना जी, ठीक है जी, इहदा मैं HCF कढ़ना है। HCF इहदा की है, वैसे तो जिहड़ा आपां तरीका जिहड़ा मोस्टली समझाया जांदा है उहदे मुताबिक एक बार सानूं जिहड़ी डेफिनेशन मैं क्लीयर करना है, एक इदां भी किया जाता है ना, दो फैक्टर बनाए जाते हैं। तो 12 ते 15 का मैं कहना जी HCF कढ़ना, तो 12 ते 15 पहले सानू पता है एक दो ते गया जी, दो ते जाके उरों किन्ना गया 6 आ गया, दो ते गया जी जाके किन्ना आ गया जी 3 आ गया, ठीक है, एक किन्ने ते गया जी 5 ते गया 3 आ गया, 3 आ गया जी 1 आ गया। हुण जिहड़ा इहदा आपां ने HCF कढ़ना हुंदा जी, HCF किद्दां हुंदा है, तां हुण जिहड़ा 12 जी मेरे कोले, 12 ਦੇ ਮੇਰੇ ਜਿਹੜੇ ਫੈਕਟਰ ਬਣਾਏ ਨੇ ਕਿਹੜੇ ਕਿਹੜੇ ਬਣ ਗਏ, ਇਹ ਵਾਲੇ ਬਣ ਗਏ, 15 ਦੇ ਜਿਹੜੇ ਮੈਂ ਬਣਾਏ ਨੇ ਕਿਹੜੇ ਕਿਹੜੇ ਬਣ ਗਏ ਜੀ 5 ਗੁਣਾ 3, ਤਾਂ ਦੋਵਾਂ ਦੇ ਵਿੱਚੋਂ ਸਾਂਝਾ ਕੀ ਆ ਗਿਆ ਜੀ 3। ਹੁਣ ਜਿਹੜਾ 3 ਹੈ ਇਹਨਾਂ ਦੋਵਾਂ ਨੂੰ, ਇਹਨਾਂ ਦੋਵਾਂ ਦਾ ਜਿਹੜਾ HCF ਹੈ, ਠੀਕ ਹੈ ਜੀ, ਕਿੰਨਾ ਆ ਗਿਆ ਜੀ 3 ਆ ਗਿਆ, ਦੋਵਾਂ ਦਾ HCF ਕਿੰਨਾ ਆ ਗਿਆ ਜੀ 3 ਆ ਗਿਆ। ਹੁਣ ਇਹ ਜਿਹੜਾ ਬੜਾ 3 ਹੈ, ਇਹ 3 ਜੀ 12 ਨੂੰ ਭਾਗ ਕਰਦਾ ਤੇ 15 ਨੂੰ ਵੀ ਭਾਗ ਕਰਦਾ। ਹੁਣ ਜੇ ਇਹਨਾਂ ਦੋਵਾਂ ਦਾ ਮੈਂ LCM ਗੱਲ ਮੜੀ ਜੀ ਬਾਅਦ ਤੋਂ ਮੈਂ ਕਹਿੰਦਾ ਨਹੀਂ 25% ਤਾਂ ਪੱਲੇ ਪੈ ਗਈ ਹੋਣੀ ਹੈ ਨਾ। ਤਾਂ ਇਸ ਤੋਂ ਬਾਅਦ ਮੈਂ ਗੱਲ ਕਰਦਾ ਜੀ 12 ਤੇ 15 ਦੇ LCM ਦੀ, ਹੁਣ LCM ਤੋਂ ਮੈਂ ਕੱਢਣਾ, ਹੁਣ ਆਪਾਂ ਇੱਥੋਂ ਹੀ LCM ਕੱਢਦੇ ਆ, ਫੈਕਟਰ ਤਾਂ ਬਣ ਰਹੇ ਨੇ, ਫੈਕਟਰ ਜਿਹੜੇ ਬਣ ਰਹੇ ਨੇ ਮੇਰੇ ਕੋਲੇ ਉਹ ਤਾਂ ਆਪਾਂ ਚੱਕਣੀ ਚੱਕਣਾ। ਤਾਂ ਇੱਕ ਤਾਂ ਜਿਹੜਾ ਆਪਣੇ ਕੋਲ ਸਾਂਝਾ ਪਿਆ, ਸਾਂਝਾ ਕੀ ਹੈ ਜੀ ਦੋਵਾਂ 'ਚ 3 ਆ, ਇਹਨੂੰ ਇੱਕ ਵਾਰੀ ਚੱਕਣਾ। ਇਸ ਤੋਂ ਬਾਅਦ ਆਪਣੇ ਕੋਲ ਕਿੰਨਾ ਆ ਗਿਆ ਜੀ 2 ਵਾਰੀ ਹੈ ਜੀ, ਇੱਕ ਵਾਰੀ ਕੀ ਹੈ ਜੀ 5 ਹੈ, ਠੀਕ ਹੈ ਜੀ, 3 ਦੂਣੀ 6, 6 ਦੂਣੀ 12, 12 5 60, ਠੀਕ ਹੈ ਜੀ। ਹੁਣ ਆਪਾਂ ਇਹਦਾ ਜਿਹੜਾ ਕੱਢ ਰਹੇ ਸੀ, ਇਹਦਾ ਜਿਹੜਾ 3 ਦੂਣੀ 6, 6 ਦੂਣੀ 12, 12 5 60,
ਹੁਣ ਇੱਕ ਛੋਟੀ ਜਿਹੀ ਗੱਲ ਆ ਜਿਹੜੀ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਤੁਸੀਂ ਦੋਵਾਂ ਤੋਂ ਦੇਖੋ ਇੱਥੇ ਮੇਰੇ ਕੋਲ 3 ਆਇਆ ਜੀ ਇੱਥੇ ਮੇਰੇ ਕੋਲ ਕੀ ਆਇਆ ਜੀ 60 ਆਇਆ ਇਹ ਤਾਂ ਉਹ ਹੁੰਦਾ ਵੀ ਜਿਹੜਾ ਛੋਟੇ ਤੋਂ ਛੋਟਾ ਨੰਬਰ ਛੋਟੇ ਤੋਂ ਛੋਟਾ ਨੰਬਰ ਇਹਨਾਂ ਦੋਵਾਂ ਨੂੰ ਕੀ ਕਰਦਾ ਡਿਵਾਈਡ ਕਰਦਾ ਹੈ ਠੀਕ ਹੈ ਜੀ ਛੋਟੇ ਤੋਂ ਛੋਟਾ ਨੰਬਰ ਇਹਨਾਂ ਦੋਵਾਂ ਨੂੰ ਕੀ ਕਰ ਰਿਹਾ ਜੀ ਡਿਵਾਈਡ ਕਰ ਰਿਹਾ ਤੇ ਇਹ ਵਾਲਾ ਹੁੰਦਾ ਜੀ ਛੋਟੇ ਤੋਂ ਛੋਟਾ ਆਵੇ ਹੁੰਦੇ ਦੋਵੇਂ ਛੋਟੇ ਨੇ ਇਹ ਵੀ ਛੋਟੇ ਤੋਂ ਛੋਟਾ ਹੁੰਦਾ ਜਿਹੜਾ ਜੀ ਜਿਹੜੇ ਨੇ ਦੋਵੇਂ ਅੱਖਰ ਕੀ ਕਰ ਲਵੇ ਡਿਵਾਈਡ ਕਰਨਗੇ ਅੱਗੇ ਤੋਂ 120 ਵੀ ਆਊ ਅੱਗੇ ਤੋਂ ਬਹੁਤ ਅੱਖਰ ਹੋਣਗੇ ਜਿਹਨਾਂ ਨੂੰ 12 ਤੇ 15 ਡਿਵਾਈਡ ਕਰ ਰਹੇ ਨੇ ਬਟ ਛੋਟੇ ਤੋਂ ਛੋਟਾ ਹੋਊਗਾ ਜਿਹੜਾ 60 ਹੈ ਛੋਟੇ ਤੋਂ ਛੋਟੇ ਦੋਵਾਂ ਦੇ ਵਿੱਚ ਠੀਕ ਹੈ ਜੀ ਸਮਝ ਗਏ ਠੀਕ ਹੈ ਜੇ ਨਹੀਂ ਸਮਝ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਲੈਣਾ ਠੀਕ ਹੈ ਜੀ ਤਾਂ ਫਿਰ ਦੁਬਾਰੇ ਤੁਹਾਨੂੰ ਜਿਹੜਾ ਜੀ ਸਮਝਾਇਆ ਜਾਵੇਗਾ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਦੇਣਾ ਤਾਂ ਤੁਹਾਨੂੰ ਸਮਝਾਇਆ ਜਾਵੇਗਾ ਤਾਂ ਇਸ ਤੋਂ ਬਾਅਦ ਇਹ ਹੁੰਦਾ ਸਾਡੇ ਕੋਲ ਐਚਸੀਐਫ ਤੇ ਹੁੰਦਾ ਜੀ ਐਲਸੀਐਮ ਹੁਣ ਇਹ ਤਾਂ ਜੀ ਕਮਾਂਡ ਦੇ ਵੱਡੇ ਵੱਡੇ ਤਰੀਕੇ ਨੇ ਉਹਨੂੰ ਕੱਢਣ ਦੇ ਤਾਂ ਇੱਕ ਛੋਟੇ ਦੇ ਤਰੀਕੇ ਨਾਲ ਮਤਲਬ ਅੱਖ ਝਪਕਦੇ ਹੀ ਤੁਸੀਂ ਉਹਦਾ ਜਿਹੜਾ ਆਨਸਰ ਦੇ ਦਿਓ ਸਵਾਲ ਤੁਸੀਂ ਪੇਪਰ ਦੇ ਵਿੱਚ ਪ੍ਰੋਪਰ ਵੇ ਦੇ ਨਾਲ ਬਾਅਦ ਚ ਪੜੋ ਤੇ ਤੁਹਾਡਾ ਆਨਸਰ ਹੈ ਜਿਹੜਾ ਪਹਿਲਾਂ ਜੀ ਠੀਕ ਹੈ ਜੀ ਇਹੋ ਜਿਹੇ ਤੁਹਾਨੂੰ ਇਸ ਵਿੱਚ ਟ੍ਰਿਕ ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ ਤੇ ਹੁਣ ਜਿਹੜਾ ਅਸੀਂ ਇਸ ਤੋਂ ਪਹਿਲਾਂ ਜੋ ਸਾਨੂੰ ਇਸ ਦੇ ਵਿੱਚ ਜ਼ਰੂਰਤ ਪੈਣੀ ਆ ਠੀਕ ਹੈ ਜੀ ਉਹ ਵੀ ਆਪਾਂ ਗੱਲ ਕਰਾਂਗੇ ਠੀਕ ਹੈ ਇਹ ਤਾਂ ਬਹੁਤ ਵੱਡਾ ਬਾਜ ਹੁੰਦਾ ਹੈ 12 ਮੈਂ ਤਾਂ 12 ਤੇ 15 ਲੈ ਕੇ ਚੱਲਿਆ ਉੱਥੇ ਬਹੁਤ ਵੱਡੇ ਵੱਡੇ ਆਉਂਦੇ ਨੇ ਆਪਣੇ ਕੋਲ ਟਾਈਮ ਦੀ ਤੇ ਸ਼ਾਰਟੇਜ ਹੁੰਦੀ ਹੈ ਤੇ ਜੀ ਇਸ ਤੋਂ ਬਾਅਦ ਇਸ ਤੋਂ ਬਾਅਦ ਲੋੜ ਪੈਂਦੀ ਹੈ ਸਾਨੂੰ ਡਿਵੀਜੀਬਿਲਟੀ ਦੀ ਡਿਵੀਜੀਬਿਲਟੀ ਦਾ ਮਤਲਬ ਸਮਝਦੇ ਹੋ ਮਤਲਬ ਸਾਨੂੰ ਜਿਹੜੀ ਮੋਸਟਲੀ ਜਿਹੜੀ ਲੋੜ ਪੈਂਦੀ ਹੈ ਜੀ ਡਿਵੀਜੀਬਿਲਟੀ ਦੀ ਕਾਗਜ਼ ਡਿਵੀਜੀਬਿਲਟੀ ਦੀ ਲੋੜ ਪੈਂਦੀ ਹੈ ਸਾਨੂੰ ਉੱਥੇ ਸਾਨੂੰ ਉੱਥੇ ਜਿਹੜੀ ਲੋੜ ਪੈਂਦੀ ਹੈ ਜੀ ਸਾਨੂੰ ਲੋੜ ਪੈਂਦੀ ਹੈ ਜੀ 3 ਜਿਹੜੀ ਲੋੜ ਤਾਂ ਬਹੁਤ ਸਾਰੇ ਹਰ ਇੱਕ ਦੀ ਡਿਵੀਜੀਬਿਲਟੀ ਪੁੱਛ ਲੈ ਬਟ ਅਸੀਂ ਜ਼ਿਆਦਾ ਜਿਹੜਾ ਫੋਕਸ ਦੇਣਾ ਹੈ 3 ਦੀ ਡਿਵੀਜੀਬਿਲਟੀ ਤੇ 5 ਦੀ ਤੇ 7 ਦੀ ਤੇ 9 ਦੀ ਤੇ 11 ਦੀ ਤੇ 13 ਦੀ ਆ ਜਿਹੜੇ ਸਾਡੇ ਕੋਲੇ 3 ਤੇ 3 6 ਅੱਖਰ ਨੇ ਇਹਨਾਂ 6 ਅੱਖਰਾਂ ਦੀ ਡਿਵੀਜੀਬਿਲਟੀ ਤੇ ਜਿਹੜਾ ਅਸੀਂ ਕੀ ਦੇਣਾ ਜੀ ਫੋਕਸ ਕਰਨਾ ਹੈ ਠੀਕ ਹੈ ਜੀ ਤਾਂ ਇਸ ਨੂੰ ਸਮਝਦੇ ਹੋਏ ਤਾਂ ਅਸੀਂ ਹੁਣ ਪਹਿਲਾਂ ਇਹਨਾਂ ਦੀ ਡਿਵੀਜੀਬਿਲਟੀ ਦੇਖਣੀ ਹੈ ਜੀ 3 ਦੀ 5 ਦੀ 7 ਦੀ 9 ਦੀ ਤੇ 11 ਦੀ ਹੁਣ ਮੈਂ ਗੱਲ ਕਰਦਾ ਜੀ 3 ਦੀ ਡਿਵੀਜੀਬਿਲਟੀ ਦੀ ਠੀਕ ਹੈ ਜੀ 3 ਦੀ ਜਿਹੜੀ ਡਿਵੀਜੀਬਿਲਟੀ ਹੈ ਮੇਰੇ ਕੋਲੇ 3 ਦੀ ਡਿਵੀਜੀਬਿਲਟੀ ਦਾ ਆਪਾਂ ਕਿੱਦਾਂ ਉਹ ਕਰਨਾ ਵੀ ਹਾਂ ਦੱਸ ਜਾ ਸਕਦੇ ਉੱਥੇ ਵੀ ਹਾਂ ਅਸੀਂ ਤਾਂ ਕੀ ਹੁੰਦਾ ਜਿਹੜੀ ਸਾਡੇ ਕੋਲੇ 3 ਦੀ ਡਿਵੀਜੀਬਿਲਟੀ ਹੁੰਦੀ ਹੈ ਠੀਕ ਹੈ ਜੀ ਡਿਵੀਜੀਬਿਲਟੀ ਆਫ 3 ਸਾਡੇ ਕੋਲੇ ਕੀ ਆਉਂਦੀ ਆ ਡਿਵੀਜੀਬਿਲਟੀ ਆਫ 3 ਸਾਡੇ ਕੋਲੇ ਸੋ ਕੋਈ ਵੀ ਉੱਥੇ ਨੰਬਰ ਦਿੱਤਾ ਹੋਇਆ ਠੀਕ ਹੈ ਜੀ ਮੰਨ ਕੇ ਚੱਲੋ ਉੱਥੇ ਸਾਨੂੰ 69 ਦਿੱਤਾ ਹੋਇਆ ਕਿੰਨੇ ਵੀ ਡਿਜਿਟ ਦਾ ਹੋ ਸਕਦਾ ਇਹਦੇ ਵਿੱਚ ਕਿੰਨੇ ਵੀ ਕਿੱਡਾ ਵੀ ਵੱਡਾ ਉਹ ਹੋ ਸਕਦਾ ਮੈਂ 69 ਲੈਤਾ ਇਹ ਜਿਹੜਾ ਅੱਖਰ ਇਹਨਾਂ ਦੋਵਾਂ ਦਾ ਤੁਸੀਂ ਜੋੜ ਲਾ ਦਿਓ ਜਿੰਨੇ ਵੀ 2 ਨੇ 5 ਨੇ 7 ਨੇ 11 ਨੇ ਜਿੰਨੇ ਵੀ ਆ ਸਾਰਿਆਂ ਦਾ ਤੁਸੀਂ ਕਰ ਦਿਓ ਜੋੜ ਲਾ ਦਿਓ ਮੈਂ 2 ਦਾ ਜੋੜ ਲਾਤਾ 6 ਤੇ 9 15 ਜਦੋਂ ਜੋੜ ਲਾ ਕੇ ਦੇਖਿਆ ਉਹ ਕੀ ਹੈ ਜੀ 15 ਜਿਹੜਾ ਉਹ ਵਾਲਾ ਜਿਹੜਾ 3 ਦੇ ਭੜ ਚ ਆਉਂਦਾ ਨਾ ਕਿੱਡੀ ਵੱਡੀ ਰਕਮ ਲਿਖੀ ਹੈ ਮੰਨ ਕੇ ਚੱਲੋ ਉੱਥੇ ਤੁਹਾਡੇ ਕੋਲੇ 153 ਲਿਖਿਆ ਠੀਕ ਹੈ ਜੀ 6 ਤੇ 9 15 15 ਜਿਹੜਾ 3 ਦੇ ਭੜ ਤੇ ਰਹਿ ਹਾਂਜੀ ਪਤਾ ਲੱਗ ਗਿਆ 3 ਦੇ ਭੜ ਤੇ ਜਾਊਗਾ 1 ਤੇ 5 6 6 ਤੇ 3 9 153 ਆ ਗਿਆ ਜੀ 153 ਜਿਹੜਾ 3 ਦੇ ਭੜ ਤੇ ਜਾ ਰਿਹਾ ਜੀ ਆਹ ਸੌਰੀ 1 ਤੇ 5 6 3 9 9 ਆ ਜਿਹੜਾ ਜੀ 3 ਦੇ ਭੜ ਦੇ ਵਿੱਚ ਆਉਂਦਾ ਨਾ ਠੀਕ ਹੈ ਜੀ 3 ਤੇ 9 ਤਾਂ ਉੱਥੋਂ ਸਾਨੂੰ ਪਤਾ ਲੱਗ ਗਿਆ ਵੀ 153 ਵੀ ਕੀ ਹੈ ਜੀ 3 ਦੇ ਭੜ ਤੇ ਜਾਵੇਗਾ ਤੁਸੀਂ ਕੀ ਕਰਨਾ ਬਸ ਇਹਨਾਂ ਦਾ ਜੋੜ ਲਾ ਦਿਓ ਜਿੰਨੇ ਵੀ ਹੈਗੇ ਨੇ ਜਿੰਨੇ ਜਿੰਨੇ ਹੈਗੇ ਨੇ ਸਾਰਿਆਂ ਦਾ ਆਪਸ ਦੇ ਵਿੱਚ ਜੋੜ ਲਾਈ ਚੱਲੋ ਤੇ ਉਹ ਵਾਲਾ ਜਿਹੜਾ ਜੋੜ ਆ ਜੀ ਸਾਡੇ ਕੋਲੇ 3 ਦੇ ਭਾੜੇ ਦੇ ਵਿੱਚ ਆਉਣਾ ਚਾਹੀਦਾ ਤੇ ਜੋ 3 ਦੇ ਭਾੜੇ ਦੇ ਵਿੱਚ ਆ ਰਿਹਾਗਾ ਤਾਂ ਸਾਡੀ ਜਿਹੜੀ ਠੀਕ ਹੈ ਜੀ ਉਹ 3 ਦੀ ਜਿਹੜੀ ਡਿਵੀਜੀਬਿਲਟੀ ਹੋ ਜਾਵੇਗੀ ਇਸ ਤੋਂ ਬਾਅਦ ਮੈਂ ਗੱਲ ਕਰਦਾ ਜੀ ਡਿਵੀਜੀਬਿਲਟੀ ਆਫ 5 ਦੀ ਠੀਕ ਹੈ ਜੀ 3 ਦੀ ਡਿਵੀਜੀਬਿਲਟੀ ਦਾ ਕੀ ਆ ਹੋਇਆ ਜੀ ਸਾਡੇ ਕੋਲੇ ਮਤਲਬ ਜਿੰਨੇ ਵੀ ਵੱਡੇ ਤੁਹਾਡੇ ਕੋਲੇ ਰਕਮ ਆ ਜੀ ਉਸ ਦਾ ਤੁਸੀਂ ਕੀ ਕਰ ਦਿਓ ਜੀ ਸਮ ਕਰ ਦਿਓ ਉਹਦਾ ਜਿਹੜਾ ਤੁਹਾਡੇ ਕੋਲੇ ਸਮ ਆ ਜੀ ਉਹ ਕਿੰਨੇ ਤੇ ਭਾੜੇ ਤੇ ਜਾਣਾ ਚਾਹੀਦਾ ਜੀ 3 ਦੇ ਭਾੜੇ ਤੇ ਜਾਣਾ ਚਾਹੀਦਾ ਠੀਕ ਹੈ ਜੀ ਤਾਂ ਉਹ ਕੀ ਹੋ ਜੂ ਜੀ 3 ਦੇ ਭਾੜੇ ਤੇ ਵਗ ਜੂਗਾ ਠੀਕ ਹੈ ਜਿਵੇਂ ਹੁਣ ਆਪਾਂ ਗੱਲ ਕਰਕੇ ਹਟਾ 69 ਤੇ 153 ਦੀ ਠੀਕ ਹੈ ਜੀ ਤਾਂ ਇਸ ਤੋਂ ਬਾਅਦ ਡਿਵੀਜੀਬਿਲਟੀ ਆਫ 5
डिविजिबिलिटी ऑफ फाइव तुसी की देखना है। बस बहुत सौखा यार डिविजिबिलिटी ऑफ फाइव दे विच कुछ भी नहीं आता। डिविजिबिलिटी ऑफ फाइव दे विच की आता साडे कोले, मैं डिविजिबिलिटी ऑफ फाइव की मैं इतने जी गल कर रहा हाँ, तो डिविजिबिलिटी ऑफ फाइव के साडे कोले की आता होंदा, तो उत्थे साडे कोले जिहड़ी चीज आउंदी है जी, तो पिछली जिहड़ी डिजिट है पंज होनी चाहिए है तो जा जीरो होनी चाहिए है। जे पिछली डिजिट जीरो है जा पंज है तो इहदा अर्थ की है जी, वह जीरो ते पंज दे टेबल ते सॉरी पंज दे डिविजिबिलिटी वह हैगी है। जे मैं सेम पच्ची की गल करा इत्थे तां लास्ट किड्डी वड्डी भी रकम है ठीक है जी, उहदियां जिहड़ियां लास्ट टू डिजिट ने ठीक है, जिवें 625 ला लो जिहड़ियां दी लास्ट टू डिजिट ने इह 25 दे पट ते जा रहियां ने जी ठीक है जी। हुण तुसीं की ला लो जी 1200 50 ला लो, लास्ट टू डिजिट ने लास्ट टू डिजिट जे 25 दे टेबल ते जा रहियां ने तां उह साडे कोल की है जी, हां जी उह की है जी 25 दी डिविजिबिलिटी होवेगी। तां तुसीं ठीक है जी 5 ते 25 दी इह वाली सानूं लोड पैणी है उत्थे पेपर दे विच एलसीएम कढ़न दे लई ठीक है जी। हुण आपां गल करदे हां 7, 9, 11 ते 13 दी, 7 ते 13 दी डिविजिबिलिटी सेम है जी, 9 ते 3 दी सेम है, 9 ते 3 दी 7 ते 13 दी ठीक है। हुण मैं 3 दी गल कर चुके हां, मैं 7 तों पहलां एक बारी 9 दी गल करदा बिल्कुल डिविजिबिलिटी ऑफ 9 मैं की है जी इत्थे फाइंड करूंगा। जिहड़ी डिविजिबिलिटी ऑफ 9 है और जिहड़ी डिविजिबिलिटी ऑफ 9 जिहड़ी मेरे कोले आऊगी किद्दां आऊगी जिहड़े मैं 3 दे मत सुन कहा सी भी इह 3 दे भाग दे नाल की है जी आपदा मेल जोल खा रही है, तां सिमिलरली इह 9 दे भाड़े नाल आपदा मेल जोल खाएगी। 9 दे भाड़े नाल तुसीं आखे हां जी 9 दे भाड़े नाल तालमेल किद्दां खाओगी, देखो जिवें 3 दी गल कीती सी भी जिन्नियां भी तुहाडे कोल डिजिट च ने डिजिट का अर्थ होंगे जिवें किन्नियां डिजिट की होंगे पहला जिवें मेरे को 15, 31, 0 आ तो किन्नी डिजिट है ये अखर गण लो गल 1, 2, 3, 4, 5, 1000 पांच अखर में तो 5 डिजिट है, 10 अखर में 10 है, 15 अखर में 15 डिजिट की आ, जिड्डी वड्डी भी डिजिट की वो हैगी आ ठीक है जी। जिन्ने नंबर आ रहे हैं उन्होंने सारे का जोड़ ला दो, 9 के भाड़े के उत्ते जाना चाहिए ठीक है जी। हुण जो मैं गल करा 1539 की, 1539 की 1 ते 5 6, 6 ते 9, 9 ते 9 18 हाँ जी, ਇਹ 9 ਦੇ ਭਾਂਡੇ ਤੇ ਪੂਰਾ ਪੂਰਾ ਵੰਡਿਆ ਜਾਵੇਗਾ। 9 ਦੇ ਭਾਂਡੇ ਤੇ ਕੀ ਹੈ ਜਿਹੇ ਪੂਰਾ ਪੂਰਾ ਵੰਡਿਆ ਜਾਵੇਗਾ। ਜ਼ਰੂਰੀ ਨਹੀਂ ਜਿਹੜੀ ਡਿਵੀਜੀਬਿਲਟੀ ਦੀ ਲੋੜ ਹੈ ਇਹ ਸਿਰਫ ਤੇ ਸਿਰਫ ਆਪਾਂ ਨੂੰ ਸਿਰਫ ਤੇ ਸਿਰਫ ਐਕਸੇ ਕੈਲਸ ਵਿੱਚ ਲੋੜ ਪੈਣੀ ਹੈ, ਇਹਦੇ ਹੋਰ ਵੀ ਬਹੁਤ ਸਾਰੇ ਜਿਹੜੇ ਅੱਗੇ ਟੌਪਿਕ ਆ ਰਹੇ ਨੇ ਠੀਕ ਹੈ ਜੀ, ਉਹਨਾਂ ਵਿੱਚ ਵੀ ਇਹਦੀ ਕੀ ਹੈ ਜੀ ਅੱਗੇ ਲੋੜ ਪੈਂਦੀ ਰਹਿਣੀ ਹੈ। ਇਹਦਾ ਸਪੈਸ਼ਲ ਵੀ ਇੱਕ ਸਵਾਲ ਪੇਪਰ ਦੇ ਵਿੱਚ ਕਈ ਵਾਰੀ ਪੁੱਛ ਲੈਂਦੇ ਨੇ, ਡਿਵੀਜੀਬਿਲਟੀ ਦਾ ਸਪੈਸ਼ਲ ਵੀ ਉੱਥੇ ਕਈ ਵਾਰੀ ਸਵਾਲ ਪੁੱਛ ਲੈਂਦੇ ਨੇ ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਇਹ 9 ਦੀ ਹੋ ਗਈ ਜੀ, ਹੁਣ ਅਸੀਂ ਉਹ ਕਿਹਾ ਸੀ ਵੀ 7 ਤੇ 13 ਦੀ, ਤਾਂ ਉਸ ਤੋਂ ਪਹਿਲਾਂ ਠੀਕ ਹੈ ਜੀ ਬਸ ਆਪਾਂ 12 ਡਿਟੇਲ ਜਿੰਨੀ ਆਪਾਂ ਨੂੰ ਲੋੜ ਆ ਉਨੀ ਆਪਾਂ ਇੱਥੇ ਗੱਲ ਕਰ ਰਹੇ ਹਾਂ। ਤਾਂ ਡਿਵੀਜੀਬਿਲਟੀ ਆਫ 9 ਵੀ ਹੋ ਗਈ ਠੀਕ ਹੈ ਜੀ। ਹੁਣ ਮੈਂ ਗੱਲ ਕਰ ਰਿਹਾ ਜੀ 7 ਦੀ, ਤਾਂ 7 ਦੀ ਜਿਹੜੀ ਗੱਲ ਕਰਦੇ ਹਾਂ 7 ਦੀ ਜਿਹੜੀ ਆਪਾਂ ਇੱਥੇ ਜੇ ਗੱਲ ਕਰਾਂਗੇ 7 ਦੀ ਗੱਲ ਮੈਂ ਕਰੂੰਗਾ ਜੀ 7 ਦੀ ਡਿਵੀਜੀਬਿਲਟੀ ਦਾ ਤੁਸੀਂ ਲੈ ਲਓ 6122। ਇੱਕ ਤਾਂ ਮੈਂ 6122 ਲੈ ਲਈ ਐਗਜ਼ਾਮਪਲ ਦੇ ਤੌਰ ਤੇ, ਇੱਕ ਮੈਂ ਉਹਦੇ ਲੈ ਲਈ ਜੀ 380247। ਤੁਸੀਂ ਕੀ ਕਰਨਾ ਲਾਸਟ 3 ਡਿਜਿਟ ਚੱਕ ਲਓ, ਲਾਸਟ 3 ਡਿਜਿਟ ਦੇ ਵਿੱਚੋਂ ਜਿਹੜੇ ਜਿੰਨੇ ਅੱਖਰ ਅੱਗੇ ਬਚ ਗਏ ਉਹਦੇ ਵਿੱਚੋਂ ਉਹਨੂੰ ਕੀ ਕਰ ਦਿਓ ਤੁਸੀਂ ਘਟਾ ਦਿਓ। ਤਾਂ ਤੁਸੀਂ ਕੀ ਕਰੋ ਲਾਸਟ 3 ਡਿਜਿਟ ਆ ਰਹੀ ਕਿੰਨਾ ਜੀ 922 ਹੈ, ਤਾਂ ਉਹਦੇ ਵਿੱਚੋਂ ਕੀ ਜੀ 5 ਘਟਾ ਦਿਓ, ਕਿੰਨਾ ਬਚ ਗਿਆ ਜੀ 900। ਤਾਂ ਉੱਥੇ ਸਾਡੇ ਕੋਲ ਕੀ ਬਚਦਾ ਜੀ 917 ਆਉਂਦਾ। ਸਿਮੀਲਰਲੀ ਇਹਦੇ ਵਿੱਚ ਕੀ ਕਰਨਾ ਵੱਡੇ ਦੇ, ਮੈਂ ਇੱਥੇ ਤੁਹਾਨੂੰ ਕਹਾਂ ਵੀ ਲਾਸਟ 3 ਡਿਜਿਟ ਦੇ ਵਿੱਚੋਂ ਅਗਲੇ ਜਿੰਨੇ ਹੈਗੇ ਉਹਨੇ ਘਟਾਉਣੇ, ਵੱਡੇ ਦੇ ਵਿੱਚੋਂ ਛੋਟਾ ਘਟਾਉਣਾ ਹੈ ਤਾਂ ਮੈਂ ਵੱਡੇ ਦੇ ਵਿੱਚੋਂ ਛੋਟਾ ਘਟਾਉਂ ਤਾਂ 380 ਦੇ ਵਿੱਚੋਂ 247 ਘਟਾ ਦਿਓ, ਇਹ ਕਿੰਨਾ ਜੂ ਜੀ 133। ਹੁਣ 917 ਤੁਸੀਂ ਆਖੋਗੇ ਐਡਾ ਵੱਡਾ ਹੈ ਕਿਵੇਂ ਚੈੱਕ ਕਰਾਂਗੇ, ਤੈਨੂੰ ਤੁਸੀਂ ਕੀ ਕਰ ਲਓ ਬ੍ਰੇਕ ਕਰ ਲਓ 910 ਤੇ ਪਲੱਸ 7 ਕਰ ਲਓ, 13, 7, 91 ਤੇ 7 ਖੁਦ ਜਾ ਰਿਹਾ ਹਾਂਜੀ, ਇਹ ਕੀ ਹੋ ਗਿਆ ਜੀ 7 ਦੀ ਡਿਵੀਜੀਬਿਲਟੀ ਦੇ ਵਿੱਚ ਆ ਰਿਹਾ।
ਤਾਂ ਸਮੁੰਦਰ ਦੇ ਵਿੱਚ ਮੈਂ ਇਸ ਦੀ ਗੱਲ ਕਰਾਂ ਇਹ ਸਾਡੇ ਕੋਲ ਕਿੰਨਾ ਬਣਦਾ ਜੀ 133 ਜਦੋਂ ਸਾਡੇ ਕੋਲ 133 ਬਣਦਾ ਹਾਂਜੀ 19 7 133 ਹੁੰਦੇ ਜੀ ਆਓ ਹਾਂਜੀ 19 7 133 ਹੁੰਦੇ ਆ ਤਾਂ ਕੀ ਆ ਗਿਆ ਜੀ ਇਹ 19 ਦੇ 19 7 ਦੇ ਭਾਗ ਦੇ ਵਿੱਚ ਆ ਰਿਹਾ ਠੀਕ ਹੈ ਹੁਣ ਮੈਂ ਸਿਮੀਲਰਲੀ ਤੁਹਾਨੂੰ ਕਿਹਾ ਸੀਗਾ ਵੀ 7 ਦੇ ਨਾਲ ਮਿਲਜੁਲ ਖਾਂਦੀ 13 ਦੀ ਡਿਵੀਜੀਬਿਲਟੀ 13 ਦੀ ਡਿਵੀਜੀਬਿਲਟੀ ਦਾ ਵੀ ਇਹੀ ਰੂਲ ਹੈ ਵੀ ਲਾਸਟ 3 ਡਿਜਿਟ ਦੇ ਵਿੱਚੋਂ ਆ ਗਈਆਂ ਜਿੰਨੀਆਂ ਆ ਰਹੀਆਂ ਨੇ ਉਹ ਘਟਾ ਦਿਓ ਉਹ ਵਾਲੀ ਕੀ ਹੈ ਜੀ 13 ਦੇ ਟੇਬਲ ਤੇ ਜਾਣੀ ਚਾਹੀਦੀ ਹੈ ਜੋ 13 ਦੇ ਟੇਬਲ ਤੇ ਜਾ ਰਹੀ ਹੈ ਤਾਂ ਇਹਦਾ ਮਤਲਬ ਕੀ ਹੈ ਜੀ ਸਾਡੇ ਕੋਲ ਜਿਹੜੀ ਉਹ ਡਿਵੀਜੀਬਿਲਟੀ ਆ ਠੀਕ ਹੈ ਜੀ ਤਾਂ ਉਹ ਕੀ ਹੈ ਜੀ 13 ਦੀ ਡਿਵੀਜੀਬਿਲਟੀ ਹੋਵੇਗੀ ਠੀਕ ਹੈ ਤਾਂ ਹੁਣ ਇਹਨੂੰ ਵੀ ਆਪਾਂ ਬਾਏ ਐਗਜ਼ਾਮਪਲ ਕਰ ਰਹੇ ਹਾਂ ਤਾਂ ਜਦੋਂ ਮੈਂ ਇਹਨੂੰ ਬਾਏ ਐਗਜ਼ਾਮਪਲ ਮੈਂ ਇਸ ਚੀਜ਼ ਨੂੰ ਜਿਹੜਾ ਜੀ ਦੇਖਣਾ ਹੈਗਾ ਬਾਏ ਐਗਜ਼ਾਮਪਲ ਜਦੋਂ ਆਪਾਂ ਦੀ ਗੱਲ ਕਰਨੀ ਹੈ ਤਾਂ ਹੁਣ ਮੈਂ ਜੇ ਇੱਥੇ ਲੈ ਕੇ ਚੱਲਾਂ ਜੀ 9438 9438 ਦੀ ਮੈਂ ਗੱਲ ਕਰਨਾ ਉਰੇ 438 ਦੇ ਵਿੱਚੋਂ 9 ਘਟਾ ਦਿਓ ਇਹ ਕਿੰਨਾ ਜੀ 429 429 ਹੈ ਜਿਹੜਾ ਜੀ 13 ਦੇ ਟੇਬਲ ਤੇ ਜਾਵੇਗਾ ਠੀਕ ਹੈ ਜੀ 429 ਹੈ ਜਿਹੜਾ 13 ਦੇ ਟੇਬਲ ਤੇ ਕੀ ਹੈ ਜੀ ਜਾ ਰਿਹਾਗਾ ਤਾਂ ਇਹ ਸਾਡੇ ਕੋਲ ਕੀ ਹੁੰਦਾ ਜੀ ਆ ਗਿਆ ਠੀਕ ਹੈ ਜੀ ਤਾਂ ਹੁਣ ਇਹ ਵੀ ਸੁਣ ਦੱਸ ਰਹੇ ਸੀ ਵੀ ਸੇਮ ਹੁੰਦੀ ਹੈ 3 ਦੀ ਹੋਗੀ 5 ਦੀ ਹੋਗੀ 7 ਦੀ 9 ਦੀ 11 ਤੇ 13 ਦੀ ਹੋਗੀ ਹੁਣ ਆਪਾਂ ਗੱਲ ਕਰਦੇ ਜੀ 11 ਦੀ 11 ਦੇ ਵਿੱਚ ਕੀ ਹੁੰਦਾ ਹੈ 11 ਦੀ ਜਿਹੜੀ ਡਿਵੀਜੀਬਿਲਟੀ ਆ ਇਹ 13 ਦੀ ਸੀਗੀ ਹੁਣ ਮੈਂ ਗੱਲ ਕਰਦਾ ਜੀ 11 ਦੀ 11 ਦੀ ਡਿਵੀਜੀਬਿਲਟੀ ਦੇ ਵਿੱਚ ਦੋ ਤਰੀਕੇ ਹੁੰਦੇ ਨੇ ਇੱਕ ਤਾਂ ਹੁੰਦਾ ਜੀ 121 ਦੀ ਮੈਂ ਗੱਲ ਕਰਦਾ ਆਉਟ ਪਲੇਸ ਦੇ ਵਿੱਚੋਂ ਆਉਟ ਪਲੇਸ ਦਾ ਜੋੜ ਲਾ ਦਿਓ ਉਹਦੇ ਵਿੱਚ ਤੁਸੀਂ ਕੀ ਕਰਦੇ ਜੀ ਈਵਨ ਪਲੇਸ ਦਾ ਜੋੜ ਲਾ ਕੇ ਘਟਾ ਦਿਓ ਈਵਨ ਪਲੇਸ ਇੱਕ ਹੀ ਹੈ ਜਾਂ ਤਾਂ ਉਹ 11 ਦੇ ਭਾੜੇ ਚ ਆਵੇ ਆਹ ਵਾਲੀ ਚੀਜ਼ ਮੈਂ ਜਦੋਂ ਹੱਲ ਕਰੂੰਗਾ ਜਾਂ ਤਾਂ ਇਹ 11 ਦੇ ਭਾੜੇ ਦੇ ਵਿੱਚ ਆਵੇ ਤੇ ਜਾਂ ਇਹਨਾਂ ਦਾ ਜਿਹੜਾ ਜਾਂ ਕੀ ਆਵੇ 0 ਆਵੇ ਹੁਣ ਇੱਕ ਤੇ ਇੱਕ 2 ਮਾਈਨਸ 2 ਕਿੰਨਾ ਆ ਗਿਆ ਜੀ 0 ਆ ਗਿਆ ਠੀਕ ਹੈ ਜੀ ਐਦਾਂ ਹੁੰਦਾ ਵੀ ਜਾਂ ਤਾਂ ਉਹ 11 ਦੇ ਭਾੜੇ ਦੇ ਵਿੱਚ ਜਾਵੇ ਜਾਂ ਕੀ ਹੋਵੇ ਜੀ ਉਹ ਜਿਵੇਂ ਹੁਣ ਮੈਂ ਗੱਲ ਕਰਦਾ ਜੀ 93962 ਦੀ 93962 ਦੀ ਜਦੋਂ ਆਪਾਂ ਗੱਲ ਕਰਦੇ ਆ ਤਾਂ ਉਹਦੇ ਦੇਖੋ ਪਹਿਲਾਂ ਮੈਂ ਆਊਟ ਪਲੇਸ ਦਾ ਜੋੜ ਕਰੂੰਗਾ ਆਊਟ ਪਲੇਸ ਦਾ ਜੋੜ ਕਿੰਨਾ ਬਣ ਗਿਆ ਜੀ 9 9 2 ਮਾਈਨਸ 3 6 ਠੀਕ ਹੈ ਜੀ ਕਿੰਨਾ ਬਣ ਗਿਆ 9 3 18 ਤੇ 2 20 20 ਦੇ ਵਿੱਚੋਂ 3 6 9 ਘਟਾਉਂਗਾ ਕਿੰਨਾ ਆ ਗਿਆ ਜੀ 11 ਠੀਕ ਹੈ ਜੀ ਤਾਂ ਇਹ ਕੀ ਹੋਊਗੀ ਜੀ ਸਾਡੇ ਕੋਲੇ 11 ਦੀ ਡਿਵੀਜੀਬਿਲਟੀ ਇਹ ਸਾਡੇ ਕੋਲ ਕਿੰਨੀ ਦੀ ਡਿਵੀਜੀਬਿਲਟੀ ਹੈਗੀ ਜੀ 11 ਦੀ ਤਾਂ ਅੱਜ ਦੇ ਦਿਨ ਦੇ ਲਈ ਠੀਕ ਹੈ ਜੀ ਤੁਹਾਨੂੰ ਮੈਂ ਦੱਸਿਆ ਜੇ ਆਪਾਂ ਮਾੜਾ ਜਿਹਾ ਡਿਟੇਲ ਦੇ ਵਿੱਚ ਦੇਖੀਏ ਇੱਕ ਵਾਰੀ ਮਾੜੀ ਜੀ ਰਿਵੀਜ਼ਨ ਆਪਾਂ ਕਰੀਏ ਇਸ ਦੀ ਤਾਂ 3 ਦੀ ਡਿਵੀਜੀਬਿਲਟੀ ਕੀ ਹੁੰਦੀ ਹੈ ਜੀ ਉਹਨਾਂ ਜਿਹੜਾ ਸਾਰਿਆਂ ਦਾ ਜੋੜ ਹੈ ਜੀ 3 ਦੇ ਭਾਗ ਤੇ ਜਾਣਾ ਚਾਹੀਦਾ ਡਿਜਿਟ 5 ਦੀ ਡਿਵੀਜੀਬਿਲਟੀ ਹੈਗੀ ਲਾਸਟ ਅੱਖਰ 0 ਤੇ 5 ਹੋਵੇ 5 ਦੀ ਡਿਵੀਜੀਬਿਲਟੀ ਹੈਗੀ ਤੇ ਜਿਸ ਤੋਂ ਬਾਅਦ ਮੈਂ ਗੱਲ ਕਰਾਂ ਜੀ 25 ਦੀ ਤਾਂ ਜਿਹੜੇ ਲਾਸਟ 2 ਡਿਜਿਟ ਨੇ ਉਸ ਅੱਖਰ ਦੇ ਜਿਹੜੇ ਸਾਡੇ ਕੋਲ ਹੋਊ ਲਾਸਟ 2 ਡਿਜਿਟ 25 ਦੇ ਟੇਬਲ ਤੇ ਡਿਵਾਈਡ ਹੋ ਰਹੀ ਹੋਵੇ ਲਾਸਟ 2 ਡਿਜਿਟ 25 ਦੇ ਟੇਬਲ ਤੇ ਡਿਵਾਈਡ ਹੋ ਰਹੀਆਂ ਨੇ ਤਾਂ ਜੋ 25 ਦੀ ਡਿਵੀਜੀਬਿਲਟੀ ਹੈ 7 ਦੀ ਗੱਲ ਕਰੀਏ 7 ਦੇ ਵਿੱਚ ਕੀ ਸੀ ਲਾਸਟ 3 ਡਿਜਿਟ ਦੇ ਵਿੱਚੋਂ ਲਾਸਟ 3 ਡਿਜਿਟ ਦੇ ਵਿੱਚੋਂ ਲਾਸਟ 3 ਡਿਜਿਟ ਦੇ ਵਿੱਚੋਂ ਜਿਹੜੀ ਸਾਡੇ ਕੋਲੇ ਆਵਲੀ ਡਿਜਿਟ ਘਟਾ ਦੋ ਜੋ ਹੋ ਵੀ ਖੁਦ 3 ਡਿਜਿਟ ਦੀ ਜਿਵੇਂ 133 ਆ ਇਹ ਖੁਦ ਹੀ 3 ਡਿਜਿਟ ਦਾ ਤਾਂ 133 ਦੇ ਵਿੱਚੋਂ ਤੁਸੀਂ ਕੀ ਕਰੋ ਇਹ ਸੁਖਦ ਨੂੰ ਚੈੱਕ ਕਰ ਲਓ ਵੀ 7 ਦੇ ਭਾੜੇ ਤੇ ਜਾਂਦਾ ਇਹ ਹਾਂਜੀ ਜਾਂਦਾ 7 ਦੇ ਭਾੜੇ ਤੇ ਕਿੰਨੇ ਜਾ ਰਿਹਾ ਇਹ ਕਿਵੇਂ ਜਾ ਰਿਹਾ 7 ਦੇ ਭਾੜੇ ਦੇ ਵਿੱਚ ਇਹ 7 ਦੇ ਭਾੜੇ ਵਿੱਚ 19 7 133 ਠੀਕ ਹੈ ਜੀ ਇਹ 7 ਦੇ ਭਾੜੇ ਦੇ ਉੱਤੇ ਜਾ ਰਿਹਾ ਹੈਗਾ ਤਾਂ ਹੁਣ ਜੇ ਮੈਂ ਗੱਲ ਕਰਾਂ ਇਸ ਤੋਂ ਬਾਅਦ 9 ਦੀ ਆਪਾਂ ਗੱਲ ਕਰੀ ਸੀਗੀ 9 ਦੇ ਵਿੱਚ ਕੀ ਸੀਗਾ ਉਹਨਾਂ ਸਾਰਿਆਂ ਦਾ ਜਿਹੜਾ ਡਿਜਿਟ ਦਾ ਜਿਹੜਾ ਜੋੜ ਬਣਨਾ ਚਾਹੀਦਾ ਸੀਗਾ ਜੀ 9 ਬਣਨਾ ਚਾਹੀਦਾ 9 ਦੇ ਟੇਬਲ ਦੇ ਉੱਤੇ ਜਾਣਾ ਚਾਹੀਦਾ ਸੀਗਾ ਇਸ ਤੋਂ ਬਾਅਦ ਆਪਾਂ ਗੱਲ ਕਰੀ 11 ਦੀ ਈਵਨ ਤੇ ਆਡ ਪਲੇਸ ਦਾ ਆਪਾਂ ਅਲੱਗ-ਅਲੱਗ ਸਮ ਕੀਤਾ ਜੀ ਠੀਕ ਹੈ ਇਸ ਤੋਂ ਬਾਅਦ ਆਪਾਂ ਗੱਲ ਕਰੀ 13 ਦੀ ਉਹ ਵੀ 7 ਦਿਨ ਮਿਲਜੁਲ ਖਾਂਦੀ ਸੀਗੀ ਤਾਂ ਬਲਾਸਟ 7 ਤੇ 11 ਦੀ ਉਹ ਸੌਰੀ 7 ਤੇ 13 ਦੀ ਡਿਵੀਜੀਬਿਲਟੀ ਦੇ ਵਿੱਚ ਅੰਤਰ ਕੀ ਹੈ ਸੇਮ ਤਰੀਕਾ ਦਾ ਬਟ ਉਹ ਕੀ ਹੈ ਉਹਦਾ ਜਿਹੜਾ ਹੱਲ ਕਰਕੇ 7 ਦੇ ਟੇਬਲ ਤੇ ਜਾਣਾ ਚਾਹੁੰਦਾ ਉਹਦਾ ਹੱਲ ਕਰਕੇ 13 ਦੇ ਟੇਬਲ ਤੇ ਜਾਣਾ ਚਾਹੀਦਾ ਐਨਾ ਹੀ ਫਰਕ ਹੈ ਜੀ ਠੀਕ ਹੈ ਜਾਣੇ ਸਾਰੇ ਇੱਕ ਦੂਜੇ ਦੇ ਟੇਬਲ ਤੇ ਜਾਂਦੇ ਨੇ ਇਹਦੇ ਵਿੱਚ 3 ਤੇ 9 ਦੇ ਵਿੱਚ ਮੈਂ ਜੋੜ ਕਰਕੇ ਦੇਖਿਆ 5 ਦੇ ਵਿੱਚ ਲਾਸਟ ਅੱਖਰ ਦੇਖਿਆ 7 ਦੇ 13 ਦੇ ਵਿੱਚ ਆਪਾਂ 3 ਡਿਜਿਟ ਦੇ ਵਿੱਚ ਆਗਲੇ ਘਟਾਤੇ ਆ ਤੇ 9 11 ਦੇ ਵਿੱਚ ਆਪਾਂ ਨੇ ਕੀ ਕੀਤਾ ਜੀ ਈਵਨ ਤੇ ਆਡ ਕੀਤੀ ਜਾਂ ਤਾਂ 0 ਹੋਣੀ ਚਾਹੀਦੀ ਆ ਤੇ ਜਾਂ ਉਹ 11 ਦੇ ਟੇਬਲ ਤੇ ਜਾਣੀ ਚਾਹੀਦੀ ਆ ਠੀਕ ਹੈ ਜੀ ਤਾਂ ਸਾਡੀ ਜਿਹੜੀ ਅਸੀਂ ਨਿਮਾਣੀ ਦੀ ਜਿਹੜੀ ਅਸੀਂ ਕੋਸ਼ਿਸ਼ ਕੀਤੀ ਹੈ ਠੀਕ ਹੈ ਜੀ ਤੁਹਾਡੇ ਸਾਹਮਣੇ ਅਸੀਂ ਜਿਹੜੀ ਛੋਟੀ ਜੀ ਕੋਸ਼ਿਸ਼ ਲੈ ਕੇ ਅਸੀਂ ਆਏ ਆ ਤਾਂ ਉਮੀਦ ਕਰਦੇ ਹਾਂ ਕਿ ਸਾਨੂੰ ਇਹ ਸਾਡੀ ਤੁਹਾਨੂੰ ਸਭ ਨੂੰ ਸਾਡੀ ਜਿਹੜੀ ਕੋਸ਼ਿਸ਼ ਹੈ ਪਸੰਦ ਆਵੇਗੀ ਠੀਕ ਹੈ ਜੀ ਤਾਂ ਤੁਸੀਂ
ਸਾਡੀ ਇਸ ਵੀਡੀਓ ਨੂੰ ਜਿੰਨੇ ਵੀ ਜੀਡੀ ਦੀ ਤੇ ਕਲਰਕੀ ਦੀ ਤਿਆਰੀ ਕਰ ਰਹੇ ਨੇ ਉਹਨਾਂ ਤੱਕ ਪਹੁੰਚਾਉਣਾ ਤੇ ਜਿਹੜਾ ਐਸਸੀਐਲ ਤੇ ਐਲਸੀਐਲ ਦਾ ਉਹਨਾਂ ਤੱਕ ਦਾ ਜ਼ਰੂਰ ਪਹੁੰਚਾਉਣਾ ਬਟ ਇਸ ਤੋਂ ਬਾਅਦ ਐਸਸੀਐਲ ਤੇ ਐਲਸੀਐਲ ਜਿਹੜਾ ਬੇਸਿਕ ਟੈਸਟਾਂ ਦੇ ਵਿੱਚ ਵੀ ਕੀ ਹੈ ਜਿਹੇ ਵਰਤਿਆ ਜਾਂਦਾਗਾ ਤਾਂ ਇਸ ਤੋਂ ਅੱਗੇ ਆਪਾਂ ਜਿਹੜਾ ਕੰਟੀਨਿਊ ਨੂੰ ਕਰਨਾ ਅਗਲੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਠੀਕ ਹੈ ਜੀ ਤਾਂ ਅੱਜ ਦੇ ਦਿਨ ਦੇ ਵਿੱਚ ਆਪਾਂ ਤੁਹਾਨੂੰ ਡਿਵੀਜੀਬਿਲਟੀ ਸਮਝਾਉਣੀ ਸੀਗੀ ਅੱਗੇ ਆਪਾਂ ਦੇਖਾਂਗੇ ਇਹਨਾਂ ਦੀ ਜਿਹੜੀ ਲੋਡ ਹੈ ਕਿੱਦਾਂ ਪੈਂਦੀ ਹੈ ਠੀਕ ਹੈ ਜੀ ਹੋਰ ਫਾਰਮੂਲੇ ਨੇ ਹਜੇ ਇਹ ਤਾਂ ਡਿਵੀਜੀਬਿਲਟੀ ਹੈ ਕੋਈ ਖਾਸ ਗੱਲ ਨਹੀਂ ਇਹ ਤਾਂ ਹੋਰ ਕਿਤੇ ਵੀ ਦੀ ਲੋੜ ਪੈਂਦੀ ਰਹਿੰਦੀ ਹੈ ਜੀ ਤਾਂ ਹੁਣ ਅਸੀਂ ਅੰਡ ਦੇ ਉੱਤੇ ਗੁਜ਼ਾਰਿਸ਼ ਕਰਾਂਗੇ ਵੀ ਸਾਡਾ ਚੈਨਲ ਹੈ ਜੀ ਸਬਸਕ੍ਰਾਈਬ ਕਰਨਾ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਲਾਈਕ ਕਰਨਾ ਜੇ ਕਿਤੇ ਵੀ ਕੁਝ ਵੀ ਨਹੀਂ ਸਮਝ ਆ ਰਿਹਾ ਤਾਂ ਕਮੈਂਟ ਕਰ ਦੇਣਾ ਪਲੀਜ਼ ਕਮੈਂਟ ਕਰ ਦੇਣਾ ਤੇ ਸਾਡਾ ਜਿਹੜਾ YouTube ਚ ਇੱਕ Telegram ਚੈਨਲ ਹੈ ਜੀ ਗਿੱਲ ਸਮਾਰਟ ਸਟੱਡੀ ਤੇ ਉਹਦਾ ਜਿਹੜਾ ਸੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਲਿੰਕ ਪਾ ਦੇਣਾਗਾ ਤਾਂ ਉਸ ਚੈਨਲ ਦੇ ਲਿੰਕ ਨੂੰ ਵੀ ਤੁਸੀਂ ਕੀ ਕਰਨਾ ਫੋਲੋ ਕਰਨਾ ਉਹਦੇ ਉੱਤੇ ਉਸ ਚੈਨਲ ਦੇ ਉੱਤੇ ਤੁਸੀਂ ਕੀ ਹੈ ਜੀ ਸਮੇਂ-ਸਮੇਂ ਦੇ ਉੱਤੇ ਜਿਹੜੇ PDF ਹੈ ਠੀਕ ਹੈ ਜੀ ਹੁਣ ਐਸਸੀ ਤੇ ਐਲਸੀਐਮ ਦੇ ਜਿਹੜੇ PDF ਆ ਉਹ ਤੁਹਾਡੇ ਜਿਹੜੇ ਲਾਸਟ ਜਿਹੜੇ ਸਾਲਾਂ ਦੇ ਵਿੱਚ ਕੁਐਸਚਨ ਪੇਪਰ ਆ ਰਹੇ ਨੇ ਉਹ ਵਾਲੇ ਸੀ ਉਸ ਚੈਨਲ ਉੱਤੇ ਪਾ ਦੇਣੇ ਠੀਕ ਹੈ ਜੀ ਅੱਜ ਦੇ ਲਈ ਇੰਨਾ ਹੀ ਧੰਨਵਾਦ।